सत श्री अकाल दोस्तों, तुसीं वेख रहे हो डिजिटल पंजाब ते। सब तो वड्डी खबर लैके मैं हाजिर हाँ। पंजाब के उत्ते बिजली संकट जिहड़ा आ रहा है, तुहानू इस चीज़ का पता ही होगा कि तुहाडे घरां दे विच तुहाडे खेतां लई बिजली के उत्ते कट लगने शुरू हो गए ने। तुहानू दस दईए कि पंजाब के उत्ते आने वाले दिनों भी बिजली संकट जिहड़ा होर मंडराउण वाला है। तुहानू दस दईए कि पंजाब के अंदर जिहड़े थर्मल प्लांट ने उहनां दे विच कोले की सप्लाई जिहड़ी बंद हो चुकी है। एक बार फिलहाल सितंबर के जी बारिश हुई सी, उस तो बाद जिहड़ियां खानां ने कोले दीआं उन्हां दे विच काम जिहड़ा चलना बंद हो गया सी। हुण भावें कि हुण शुरुआत हो गई पर सप्लाई हाले भी शुरू जिहड़ी नहीं कीती गई कोले दी, तां कोले दी घाट दे कारण पूरे पंजाब दे विच जिहड़ा हैगा बिजली संकट पैदा होण दा खदशा बन गया है। गर्मी की गल करिए इन दिन गर्मी जो थोड़ी घट गई है, इस दे नाल कुछ जिहड़े एसी वह भी बंद हो गए ने। कुछ लोग ही शायद इस्तेमाल करते होंगे एसी का, तो कुछ लोगों ने एसी जिहड़े इस्तेमाल करने बंद कर दिते ने, जिसके करके बिजली की खपत भावें घट गई है पर त्यौहारों के दिन ने। इस करके त्यौहारों के दिनों बिजली की खपत वध भी जाती है क्योंकि जिहड़ियां फैक्ट्रियां दे उन्हां दे विच काम वध जांदा है। इस तो अलावा होर कई तरीकों के नाल जिहड़ी हैगी है सजावट के तरीकों के नाल बिजली की खपत जिहड़ी वध जांदी है त्यौहारां दे दिनां च, तां जिहड़ी उस चीज़ नूं आपां जे ध्यान विच रखीए तां इस समय पंजाब ते बहुत वड्डा संकट है बिजली दा, कि कोले दी सप्लाई दे करके बिजली जिहड़ी है पंजाब च ਉਹ ਕੱਟ ਲੱਗਣੇ ਸ਼ੁਰੂ ਹੋ ਗਏ ਨੇ, ਲੰਬੇ ਲੰਬੇ ਕੱਟ ਲੱਗਣੇ ਸ਼ੁਰੂ ਹੋ ਗਏ ਨੇ। PSPCL ਦੇ ਵੱਲੋਂ ਕਿਹਾ ਗਿਆ ਕਿ ਬਿਜਲੀ ਲੋੜ ਤੋਂ ਵੱਧ ਇਸਤੇਮਾਲ ਨਾ ਕੀਤੀ ਜਾਵੇ, ਜਦੋਂ ਹੀ ਲੋੜ ਹੋਵੇ ਉਦੋਂ ਹੀ ਬਿਜਲੀ ਇਸਤੇਮਾਲ ਕੀਤੀ ਜਾਵੇ। ਏਸੀਆਂ ਦੀ ਵਰਤੋਂ 'ਤੇ ਰਿਕੁਐਸਟ ਕਰੀ ਹੈ PSPCL ਨੇ ਕਿ ਏਸੀਆਂ ਦੀ ਵਰਤੋਂ ਜਿਹੜੀ ਹੈ ਨਾ ਕਰੀ ਜਾਵੇ। ਗੱਲ ਕਰੀਏ ਥਰਮਲ ਪਲਾਟਾਂ ਦੀ, ਨਾਭਾ ਅਤੇ ਤਲਵੰਡੀ ਸਾਬੋ ਦੇ ਜਿਹੜੇ ਥਰਮਲ ਪਲਾਟ ਨੇ ਸਿਰਫ 2-2.5 ਦਿਨ ਦਾ ਕੋਲਾ ਉਹਨਾਂ ਦੇ ਕੋਲ ਬਚਿਆ ਹੋਇਆ। ਇਸ ਤੋਂ ਇਲਾਵਾ ਰੋਪੜ ਦੀ ਗੱਲ ਕਰੀਏ ਜਾਂ ਲਹਿਰਾ ਮੁਹੱਬਤ ਦੇ ਥਰਮਲ ਪਲਾਟਾਂ ਦੀ ਗੱਲ ਕਰੀਏ ਤਾਂ 9-10 ਦਿਨਾਂ ਦਾ ਕੋਲਾ ਸਿਰਫ ਉਹਨਾਂ ਥਰਮਲ ਪਲਾਟਾਂ ਦੇ ਕੋਲ ਬਚਿਆ ਹੋਇਆ ਹੈ। PSPCL ਦੇ ਵੱਲੋਂ ਰਿਕੁਐਸਟ ਕਰੀ ਗਈ ਹੈ ਲੋਕਾਂ ਨੂੰ ਕਿ ਬਿਜਲੀ ਦਾ ਘੱਟ ਇਸਤੇਮਾਲ ਕਰੋ। ਦੱਸਿਆ ਗਿਆ ਹੈ ਕਿ ਕੋਲੇ ਦੀ ਸਪਲਾਈ ਜਿਹੜੀ ਬੰਦ ਹੋ ਚੁੱਕੀ ਹੈ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਕੇਂਦਰ ਦੇ ਕੋਲੋਂ ਬਿਜਲੀ ਖਰੀਦਣ ਦੇ ਬਾਰੇ ਜੇ ਆਪਾਂ ਗੱਲ ਕਰ ਲਈਏ ਤਾਂ ਕੇਂਦਰ ਦੇ ਕੋਲੋਂ ਬਿਜਲੀ ਬੜੀ ਮਹਿੰਗੀ ਮਿਲ ਸਕਦੀ ਹੈ ਪੰਜਾਬ ਨੂੰ। ਜੇਕਰ ਪੰਜਾਬ ਲੈਣਾ ਚਾਹੇ ਉੱਥੋਂ ਬਿਜਲੀ ਮਿਲ ਤਾਂ ਜਾਏਗੀ ਪਰ 15 ਤੋਂ ਲੈ ਕੇ 20 ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਉੱਥੋਂ ਬਿਜਲੀ ਖਰੀਦ ਕੇ ਪੰਜਾਬ ਦੇ ਲੋਕਾਂ ਨੂੰ ਕਿਹੜੇ ਭਾਅ ਜਿਹੜੀ ਹੈਗੀ ਉਹ PSPCL ਵੇਚੇਗੀ, ਇਸ 'ਤੇ ਵੀ ਸੋਚਣ ਵਾਲੀ ਗੱਲ ਹੈ। ਕਿਉਂਕਿ ਜਿਹੜੀ PSPCL ਹੈ ਉਹ ਇਸੇ ਗੱਲ 'ਤੇ ਜ਼ੋਰ ਦੇ ਰਹੀ ਹੈ ਕਿ ਪੰਜਾਬ ਦੇ ਵਿੱਚ ਕੱਟ ਲਾਏ ਜਾਣ ਅਤੇ ਕੱਟ ਲਾ ਕੇ ਜਿਹੜਾ ਇਹ ਬਿਜਲੀ ਸੰਕਟ ਹੈ ਇੱਕ ਵਾਰ ਇਸ ਤੋਂ ਨਿਕਲਿਆ ਜਾਵੇ ਤਾਂ ਆਉਣ ਵਾਲੇ ਦਿਨਾਂ ਜਿਹੜਾ ਇਹ ਬਿਜਲੀ ਸੰਕਟ ਵੱਧ ਸਕਦਾ ਕਿਉਂਕਿ ਕੋਲੇ ਦੀ ਸਪਲਾਈ ਪੂਰੇ ਜਿਹੜੇ ਦੇਸ਼ ਹੈ ਉਸਦੇ ਵਿੱਚ ਹੀ ਕੋਲੇ ਦੀ ਸਪਲਾਈ ਦੀ ਜਿਹੜੀ ਜੋ ਮੰਗ ਹੈ ਉਹ ਵੱਧ ਰਹੀ ਹੈ ਕਿਉਂਕਿ ਪਿਛਲੇ ਦਿਨਾਂ ਤੋਂ ਕੋਲਾ ਜਿਹੜਾ ਸਪਲਾਈ ਨਹੀਂ ਕੀਤਾ ਗਿਆ। ਅਤੇ ਹੁਣ ਪੰਜਾਬ ਦੀ ਆਪਾਂ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਥਰਮਲ ਪਲਾਂਟਾਂ ਨੂੰ ਜਿਹੜਾ ਹੈਗਾ ਆਉਣ ਵਾਲੀ ਦਿਨਾਂ 'ਚ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਕਿਉਂਕਿ ਕੋਲੇ ਦੇ ਕਾਰਨ ਜਿਹੜੇ ਥਰਮਲ ਪਲਾਂਟ ਉਹ ਬੰਦ ਹੋ ਸਕਦੇ ਨੇ। ਕੁਝ ਦਿਨਾਂ ਦਾ ਹੀ ਕੋਲਾ ਬਾਕੀ ਹੈ ਜਿਹੜਾ ਤੁਹਾਨੂੰ ਦੱਸ ਦਿੱਤਾ ਹੈ ਕਿ ਇੰਨੇ ਦਿਨਾਂ ਦਾ ਕੋਲਾ ਇਸ ਥਰਮਲ ਪਲਾਂਟ ਦੇ ਕੋਲ ਹੈ ਤਾਂ ਉਸ ਤੋਂ ਬਾਅਦ ਕੀ ਕਰਨਗੇ ਥਰਮਲ ਪਲਾਂਟ, ਇਹ ਵੀ ਸੋਚਣ ਵਾਲੀ ਗੱਲ ਹੈ। ਅਤੇ ਪੰਜਾਬ ਸਰਕਾਰ ਦੇ ਉੱਤੇ ਜਿਹੜਾ ਬੋਝ ਹੈ ਉਹ ਕਿਸ ਤਰ੍ਹਾਂ ਪੈਣ ਵਾਲਾ, ਜੇ ਕੇਂਦਰ ਤੋਂ ਬਿਜਲੀ ਲੈਣੀ ਪੈਗੀ ਤਾਂ ਕਿਹੜੇ ਭਾਅ ਜਿਹੜੀ ਸਰਕਾਰ ਉੱਥੋਂ ਲੈ ਕੇ ਅਤੇ ਕਿਹੜੇ ਭਾਅ ਜਿਹੜੇ ਪੰਜਾਬ ਦੇ ਲੋਕਾਂ ਨੂੰ ਦੇਵੇਗੀ। ਘਰਾਂ ਵਾਲੀ ਬਿਜਲੀ ਦੀ ਗੱਲ ਕਰੀਏ ਤਾਂ ਲਗਭਗ 4-4 ਘੰਟੇ ਦੇ ਕੱਟ ਇਸ ਸਮੇਂ ਲੱਗ ਰਹੇ ਨੇ, ਆਉਣ ਵਾਲੇ ਦਿਨਾਂ 'ਚ ਇਹ ਕੱਟ 6 ਤੋਂ ਲੈ ਕੇ 8 ਘੰਟਿਆਂ ਦੇ ਹੋ ਸਕਦੇ ਨੇ। ਇਸ ਤੋਂ ਇਲਾਵਾ ਖੇਤੀਬਾੜੀ ਸੈਕਟਰ ਦੀ ਗੱਲ ਕਰੀਏ ਤਾਂ ਖੇਤੀਬਾੜੀ ਨੂੰ ਸਿਰਫ ਇਸ ਵੇਲੇ 2 ਘੰਟੇ ਬਿਜਲੀ ਮਿਲਦੀ ਹੈ। ਅਤੇ ਜੇ ਪਾਣੀ ਦੀ ਗੱਲ ਕਰੀਏ ਤਾਂ ਝੋਨੇ ਹਾਲੇ ਕੱਚੇ ਨੇ, ਪਾਣੀ ਸ਼ਾਇਦ ਅਖੀਰਲਾ ਪਾਣੀ ਝੋਨਾ ਨੂੰ ਹਾਲੇ ਲੱਗਣਾ ਹੈ, ਜਿਸ ਕਰਕੇ ਜਿਹੜੀ ਬਿਜਲੀ ਦੀ ਲੋੜ ਹੈ ਪਰ ਜਿਹੜਾ ਸੰਕਟ ਜਿਹੜਾ ਕੋਲੇ ਦਾ ਪੈਦਾ ਹੋ ਗਿਆ ਪੂਰੇ ਪੰਜਾਬ ਦੇ ਉੱਤੇ ਪੂਰੇ ਦੇਸ਼ ਦੇ ਉੱਤੇ, ਕਿਸ ਤਰ੍ਹਾਂ ਉਸ ਨਾਲ ਨਜਿੱਠਿਆ ਜਾਏਗਾ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜਿਹੜੀ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਖੇਤੀ ਸੈਕਟਰ ਦੇ ਵਿੱਚ ਵੀ ਬਿਜਲੀ ਦੀ ਲੋੜ ਹੈ, ਸਿਰਫ 2 ਘੰਟਿਆਂ ਦੇ ਵਿੱਚ ਪੂਰੇ ਜਿਹੜਾ ਖੇਤ ਹੈਗਾ ਉਸਨੂੰ ਪਾਣੀ ਦੀ ਸਪਲਾਈ ਨਹੀਂ ਕੀਤੀ ਜਾ ਸਕਦੀ, ਜਿਸ ਕਰਕੇ ਕਿਸਾਨਾਂ ਦੇ ਵੱਲੋਂ ਬਿਜਲੀ ਬੋਰਡ ਆ ਜਿਹੜੇ ਬਿਜਲੀ ਦਫ਼ਤਰ ਨੇ ਬਿਜਲੀ ਵਿਭਾਗ ਦੇ ਉਹਨਾਂ ਦੇ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ ਨੇ। ਤੁਸੀਂ ਖਬਰਾਂ ਅਕਸਰ ਅਖਬਾਰਾਂ 'ਚ ਦੇਖਦੇ ਹੋ ਪਰ ਇੱਥੇ ਦੱਸ ਦਈਏ ਕਿ ਉਹਨਾਂ ਅਫਸਰਾਂ ਦੇ ਹੱਥ ਵੱਸ ਕੁਝ ਨਹੀਂ ਹੈ ਕਿਉਂਕਿ ਪੰਜਾਬ ਦੇ ਜਿਹੜੇ ਥਰਮਲ ਪਲਾਂਟ ਨੇ ਉਹਨਾਂ ਦੇ ਕੋਲ ਕੋਲੇ ਦੀ ਸਪਲਾਈ ਘੱਟ ਹੋਣ ਦੇ ਕਾਰਨ ਜਿਹੜਾ ਹੈਗਾ ਇਹ ਸੰਕਟ ਪੈਦਾ ਹੋ ਗਿਆ। ਇਸ ਤੋਂ ਇਲਾਵਾ ਵੱਡੀ ਇੰਡਸਟਰੀ ਦੀ ਗੱਲ ਕਰ ਲੈਂਦੇ ਹਾਂ ਤਾਂ ਵੱਡੀਆਂ ਇੰਡਸਟਰੀਆਂ ਜਿਹੜੀਆਂ ਨੇ ਜਿਹਦੇ ਚੱਲਦੀਆਂ ਨੇ ਉਹਨਾਂ ਨੂੰ ਜਨਰੇਟਰ ਦੀ ਵਰਤੋਂ ਕਰਨੀ ਪੈ ਸਕਦੀ ਹੈ ਕਿਉਂਕਿ ਦੋਹਰੀ ਮਾਰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇੱਕ ਪਾਸੇ ਤਾਂ ਬਿਜਲੀ ਵੀ ਬਹੁਤ ਮਹਿੰਗੀ ਹੈ ਅਤੇ ਡੀਜ਼ਲ ਵੀ ਉਦੋਂ ਮਹਿੰਗਾ ਪੰਜਾਬ ਦੇ ਵਿੱਚ ਹੈਗਾ ਪੂਰੇ ਦੇਸ਼ ਦੇ ਨਾਲੋਂ, ਤਾਂ ਦੋਹਰੀ ਮਾਰ ਜਿਹੜੀ ਪੈ ਸਕਦੀ ਹੈ ਕਿਉਂਕਿ ਕਰੋਨਾ ਦੀ ਜਿਹੜੀ ਮਾਰ ਹੈ ਹੁਣੇ ਹੁਣੇ ਇੰਡਸਟਰੀਆਂ ਝੱਲ ਕੇ ਹਟੀਆਂ ਨੇ, ਲੋਕ ਝੱਲ ਕੇ ਹਟੇ ਨੇ ਇੰਡਸਟਰੀਆਂ ਨੂੰ। ਕਈ ਇੰਡਸਟਰੀਆਂ ਅਜਿਹੀਆਂ ਵੀ ਨੇ ਜਿਹੜੀਆਂ ਹਾਲੇ ਤੱਕ ਸ਼ੁਰੂ ਵੀ ਨਹੀਂ ਹੋਈਆਂ ਅਤੇ ਕਈ ਇੰਡਸਟਰੀਆਂ ਜਿਹੜੀਆਂ ਹੁਣ ਥੋੜ੍ਹਾ ਸਮਾਂ ਪਹਿਲਾਂ ਹੀ ਸ਼ੁਰੂ ਹੋਈਆਂ ਨੇ। ਸਥਿਤੀ ਨੋਰਮਲ ਹੋਣੀ ਹੋਈ ਹੈ ਕਰੋਨਾ ਤੋਂ ਬਾਅਦ ਵੀ, ਅਤੇ ਜਿਹੜੀਆਂ ਜਿਹੜੀ ਸਥਿਤੀ ਹੈ ਆਰਥਿਕ ਸਥਿਤੀ ਹਾਲੇ ਡਾਵਾਂਡੋਲ ਹੋਈ ਪਈ ਹੈ ਲੋਕਾਂ ਦੀ, ਪਰ ਜਿਹੜੀ ਇਹ ਦੋਹਰੀ ਮਾਰ ਪੈ ਸਕਦੀ ਹੈ
डीजल जिहड़ा बालना पै सकता इन्हां इंडस्ट्रियां नूं अपने कामकार चलाउण दे लई। त्यौहारां दे दिन फैक्ट्रियां दे विच कम वध जांदा है। इस तों इलावा साजो सवा जिहड़ी सजावट हुंदी आ दुकानां ते उस दे विच वी बिजली दी कितें ना कितें वरतों हुंदी आ, जिस करके लोड सी इस समें बिजली दी। पर हुण जिहड़ा बिजली संकट पंजाब दे उत्ते पैदा हो गया, तुहानूं दस दईए कि आउण वाले दिनां च होर वी वध सकदा है। इह हाले आइडिया नहीं लगाया गया कि किन्नां कु दिनां तक इह जिहड़ा हैगा सही हो सकदा, पर फिलहाल दी घड़ी जिहड़ी हैगी कोले दी सप्लाई बंद होण करके पूरे देश च ਇਹ ਹਾਲ ਹੈ। ਅਤੇ ਪੰਜਾਬ ਦੀ ਜੇ ਆਪਾਂ ਗੱਲ ਕਰੀਏ ਤਾਂ ਹੁਣ ਇਸ ਸਮੇਂ 4 ਘੰਟੇ ਦਾ ਕੱਟ ਲੱਗਦਾ ਹੈ, ਆਉਣ ਵਾਲੇ ਦਿਨਾਂ 'ਚ 6 ਤੋਂ ਲੈ ਕੇ 8 ਘੰਟੇ ਦਾ ਕੱਟ ਜਿਹੜਾ ਪੰਜਾਬ 'ਚ ਲੱਗ ਸਕਦਾ। ਸੋ ਇਸ ਵੀਡੀਓ ਨੂੰ ਵੱਧ ਸ਼ੇਅਰ ਕਰੋ ਦੋਸਤੋ। ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਹੈ ਆਪਣਾ ਕਮੈਂਟ ਵੀ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।